ਉਹ ਪਨੀਰ ਭੁਰਜੀ ਬਣੀ ਜਾਂਦੀ ਹੈ। ਪਨੀਰ ਭੁਰਜੀ ਲੱਗੇ ਬਣਾਉਣੀ। ਲੋਕਾਂ ਨੂੰ ਆਮ ਦਿਨਾਂ 'ਚ ਨਹੀਂ ਮਿਲਦੀ, ਤੁਸੀਂ ਹੜਾਂ 'ਚ ਪਨੀਰ ਭੁਰਜੀ ਖਵਾਈ ਜਾਂਦੇ ਹੋ। ਸਾਨੂੰ ਸੰਗਤ ਦੇਗੀ, ਅਸੀਂ ਸੰਗਤ ਨੂੰ ਖਵਾ ਦੇਣਾ। ਅਸੀਂ ਰੱਖ ਕੇ ਕੀ ਕਰਨਾ? ਸਾਨੂੰ ਕੱਲ ਦੁੱਧ ਦੇ ਕੇ ਗਏ ਸੀ, ਦੁੱਧ ਥੋੜਾ ਜਿਹਾ ਖਰਾਬ ਸੀ, ਉਹ ਜਿਆਦਾ ਫੁੱਟਦਾ ਜਾਪਦਾ ਸੀ, ਅਸੀਂ ਫਟਾ ਕੇ ਪਨੀਰ ਬਣਾਤਾ। ਅੱਜ ਪਨੀਰ ਭੁਰਜੀ ਚਲਾ ਦਿੰਦੇ ਛਕੋ। ਹਾਂ, ਕੱਲ ਖੀਰ ਖਵਾਈ ਸੀ। ਖੀਰ ਖਵਾਈ ਸੀ ਕੱਲ ਖੀਰ ਖਵਾਤੀ ਸੀ। ਜਿਹੜਾ ਦੁੱਧ ਚੰਗਾ ਸੀ ਉਹਦੀ ਖੀਰ ਬਣਾਤੀ, ਜਿਹੜਾ ਥੋੜਾ ਬਹਿੰਦਾ ਜਾਪਦਾ ਉਹਦਾ ਪਨੀਰ ਬਣਾਤਾ।